पे आना है, कोई क्राइम करूंगा, दो घंटे 24 घंटे 12 घंटे वह साढ़े आपके स्टैंडर्ड सैट किए हुए है। पर एक गल क्लीयर है, ये नहीं हो सकता भी साड़ी टीम तो बच जाओ। इस दे विच मैं डीजी पंजाब का भी स्पैशल थैंक्स करदा, उन्होंने इस सारी टीम नू 5 लाख रुपया कैश रिवार्ड, मेरे नाल जिन्ने जने बैठे है लगभग इन्हां दे विचों 2 जने होर है, इन्हां सारयां नू डीजीपी डिस ते नाल जिहड़ा सारी टीम नू 5 लाख अवार्ड। हुण देखो स्टैंडर्ड भी साडे आपदे सैट कीते हुए, जे 7 करोड़ फड़दे आ तां 10 लाख रुपया इनाम मिलदा, ते 3.5 करोड़ फड़दे आ तां 5 लाख अवार्ड मिलदा। अवार्ड मिलने वालों जी सेंस ऑफ सैटिस्फैक्शन है, ते मेरी टीम की मेहनत है। इस जे केस नू ट्रेस करन दे विच सब तो छोटा रोल मेरा, ते सब तो वड्डा रोल मेरी टीम का, जिन्हां दे कारण असी इस जिहड़े क्रिमिनल नू फड़न च कामयाब होए हैं। इहदे विच असी इन्हां नू अमृतसर दे विच इन्हां ने मेफेयर हैगा उहदा फेयरवे होटल दे विच इन्हां ने जाके आपदा ओह जिहड़ा उत्थे कमर ले लिया सी, कमरा ले लिया सी, क्योंकि ओह जिवें CMS केस दे विच होया सी हत्थ वड्डा पै जांदा, उम्मीद इन्हां नू है नहीं सी, ते फिर रखना संबंध की दिक्कत आ जाती है, इन्हों का भी हाथ इन्ना पै गया सी, ते संबंध की दिक्कत आ रही थी, पर अल्टीमेटली इन्हों आइडिया नहीं सी भी असी जेड़े केस के मगर लग जाने उन्होंने ट्रेस करके छड़दे हैं। तो इसलिए इस केस के जोड़ा सानू रिकवर होया अमाउंट थानू दसता, 2 वहीकल्स जोड़े है, 2 कारा, 12 बोर का पिस्तौल कार्ट्रिज, प्लस इन्होंने जेडे फड़े गए शख्स है गुरविंदर सिंह, 39 ईयरस एज है, ये 4 मुकदमे पहला दर्ज है। फिर जिहड़ा पवनीत सिंह है, ये हैगा अपना, ये 3 मुकदमे दर्ज है, ये जेडे लुटखोह ही है 379-411 के। जिहड़ा गुरविंदर सिंह है, ये उत्ते जेडे मुकदमे है 420, ये मेन एदा ये 4 फ्रॉड के केसिस है, ज्यादा 420-467-468 इस टाइप के हैं। जगप्रीत है जिहड़ा वो 22 साल का है तरन तारण वाला, सहलदीप है 21 साल का तरन तारण का, इन्हां ते हजे मुकदमे का नहीं पता लग्या गया, असीं उहदी डिटेल तरन तारण पुलिस तो लै रहे हैं। किवें तुहाडी क्वायरी होनी है भी किवें इहनूं पता लग्या, इन्हां नूं इक उत्थों लोकल, क्योंकि 2 जने इन्हां दे, एक हैगा सुआ रोड थरीके लुधियाने का हैगा जिहड़ा गुरविंदर सिंह, ते एक पवनीत सिंह दुगरी का, ते ओ आपस दे विच पता लग्या भी ये डॉक्टर कपल दे कोले काफी वड्डे लैवल ते प्रैक्टिस करदे है। इहदे विच जिहड़े फॉरन जांदे है कैनेडा न्यूजीलैंड वगैरह का जिहड़ा हैल्थ दे सर्टिफिकेट है इन्हे उस गवर्नमेंट वालों, 4 गवर्नमेंट्स है मैं इंग्लैंड कैनेडा न्यूजीलैंड एंड आस्ट्रेलिया, 4 गवर्नमेंट्स वालों ऑथराइज जिहड़े मेडिकल करन वाले डॉक्टर्स है, इन्हों पता भी बहुत सारे लोग इतने आते हैं, इन्हों को ह्यूज अमाउंट ऑफ कैश मनी होंगी है। इन्होंने इनफॉर्मेशन आपके बंद दूजे शेयर करने तो बाद रात को लगभग 8:30 बजे उन्होंने घरें वड़ गए, घरे वड़ के जाके इन्होंने उन्होंने मार देने की थ्रैट दी। वो 2 कपल से, उन्होंने हसबेंड वाइफ से, उन्होंने इन्होंने एक तरीके का बंधक बना लिया, बंधक बनाने तो बाद इन्होंने लुट के कैश अमाउंट नै गए। तो इनिशियल जिहड़ा साडी ओ सी भी उन्होंने घट अमाउंट क्यों, तुहाडा भी क्वेश्चन है कि वह घट अमाउंट क्यों, हर बंदे नूं इनकम टैक्स विभाग का डर हुंदा, उन्होंने भी उ हर कैश न अकाउंट फॉर करने की उन्होंने वरी भी होंगी है, टेंशन भी होंगी है। और इनिशियल तौर पर उन्होंने जोड़ा रिपोर्ट किया 25 लाख प्लस 15 लाख के जोड़े गहने अमाउंट दसिया असी ए हजे मुलजम इन्हों प्यार होर पूछा असी जिस ढंग पुलिस इतने लुधियाना बड़ी प्रोफेसनल ढंग प्यार ही इन्हों पुछना है। हजे मैनू लगता भी ये शायद कैश की होर रिकवरी कराउणगे, असी उम्मीद नहीं छड्डी, क्योंकि डॉक्टर साहब नूं पता ही नहीं भी अमाउंट किन्ना देता ते किन्ना होया, पर असी
ਇਹ ਦੇਖੋ ਇਹ ਲੁਧਿਆਣਾ ਕਮਿਸ਼ਨਰੇਟ ਪੁਲਿਸ ਵੱਲੋਂ ਹੀ ਹੁੰਦਾ। ਬੰਦਾ ਕਹਿੰਦਾ 25 ਲੱਖ ਦੀ ਮੇਰੀ ਡਕੈਤੀ ਹੋਈ ਹੈ। ਅਸੀਂ ਕਹਿੰਦੇ ਨਹੀਂ ਜੀ ਸਰਦਾਰ ਸਾਹਿਬ, ਤੁਹਾਡੀ ਤਾਂ ਡਕੈਤੀ 3,51,00,000 ਦੀ ਹੋਈ ਹੈ, ਤੇ ਅਸੀਂ ਇਹਨਾਂ ਦੇ ਵਿੱਚੋਂ ਜਿੰਨਾ ਚਿਕਰ ਇਹਨਾਂ ਨੂੰ ਸ਼ੀਸ਼ੇ ਵਾਂਗੂ ਸਾਫ਼ ਨਹੀਂ ਕਰ ਦਿੰਦੇ ਤੇ ਜਿੰਨਾ ਚਿਕਰ ਇਹਦੇ ਤੋਂ ਸਾਰੇ ਕੇਸ ਨੂੰ ਕਲੀਅਰ ਨਹੀਂ ਕਰ ਦਿੰਦੇ, ਉਹਨਾਂ ਚਿਕਰ ਇਹਨਾਂ ਨੂੰ ਪਿਆਰ ਨਾਲ ਪੁੱਛਦੇ ਰਵਾਂਗੇ ਤੇ ਮੈਨੂੰ ਉਮੀਦ ਹੈ ਇਹ ਦੱਸਣਗੇ ਵੀ ਸਾਨੂੰ, ਤੇ ਅਸੀਂ ਟੋਟਲ ਰਿਕਵਰੀ ਕਰਾਵਾਂਗੇ। ਮੇਰੀ ਟੀਮ ਦਾ ਕ੍ਰੈਡਿਟ ਹੈ। ਤੁਹਾਡਾ ਕੋਈ ਸਵਾਲ ਹੁਣ ਇਹਦੇ ਬਾਰੇ? ਵੈਸੇ ਮੈਨੂੰ ਦੇਖੋ ਅਨਸੈਸਰੀ ਸਵਾਲ ਪੁੱਛਣ ਪਿੱਛੇ, ਫੋਰ ਦੀ ਸੇਕ ਆਫ ਸਵਾਲ ਨਾ ਪੁੱਛੋ, ਮੈਂ ਕੋਈ ਗੱਲ ਛੱਡੀ ਨਹੀਂ ਜਿਹੜੀ ਕਵਰ ਨਾ ਕੀਤੀ ਹੋਵੇ। ਉਹ ਤੁਹਾਨੂੰ ਦੱਸ ਦਾਂਗੇ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹਦੇ ਚ ਉਹਨੂੰ ਕਈ ਗੱਲਾਂ ਉਹ ਜਿਹੜੀਆਂ ਅਸੀਂ ਜੱਜ ਨੂੰ ਦੱਸਣੀਆਂ ਹੁੰਦੀਆਂ। ਜੱਜ ਵਾਲੇ ਟ੍ਰਾਇਲ ਨਾ ਸ਼ੁਰੂ ਕਰੋ। ਹੋਰ ਗਹਿਣੇ ਅਮਾਉਂਟ ਹਜੇ ਜੀ ਅਸੀਂ ਅਵੈਲੂਏਟ ਨਹੀਂ ਕਰਾਉਣਾ, ਉਹਨਾਂ ਨੇ ਕਿਹਾ ਵੀ 15,00,000 ਦੇ ਲਗਭਗ ਗਹਿਣੇ ਸੀ। ਨਹੀਂ ਹਜੇ ਇਹਨਾਂ ਨੂੰ ਨਹੀਂ ਪਤਾ ਜੀ, ਇਹਨਾਂ ਦੀ ਅਸੀਂ ਮਦਦ ਕੀਤੀ ਹੈ ਵੀ ਕੈਸ਼ ਕਾਊਂਟ ਕਰਨ ਦੇ ਵਿੱਚ। ਤੁਹਾਡੀਆਂ ਖਬਰਾਂ ਅਸੀਂ ਤਾਂ ਲੇਟ ਹੋ ਜਾਂਦੇ ਹਾਂ, ਪ੍ਰੈਸ ਤੇ ਮੀਡੀਆ ਆਪਣਾ ਲੁਧਿਆਣੇ ਦੇ ਇੰਨਾ ਤੇਜ਼ ਹੈ। ਹੁਣ ਮੈਨੂੰ ਤਾਂ ਲੱਗਦਾ ਇਨਕਮ ਟੈਕਸ ਵਾਲੇ ਇੱਥੇ ਬਾਹਰ ਹੀ ਨਾ ਆ ਕੇ ਖੜ ਗਏ ਹੋਣ ਵੀ ਉਹਦੇ ਚੋਂ। ਨਹੀਂ ਨਹੀਂ ਦੇਖੋ ਜੀ, ਦੇਖੋ ਅਸੀਂ ਪ੍ਰੋਫੈਸ਼ਨਲ ਢੰਗ ਦੇ ਨਾਲ ਜੋ ਰਿਕਵਰੀ ਹੋਈ ਹੈ, ਹਿਊਜ ਰਿਕਵਰੀ ਹੁੰਦੀ ਹੈ, ਵਟਸਐਪ ਪ੍ਰੋਸੀਜਰ, ਅਸੀਂ ਉਹ ਪ੍ਰੋਸੀਜਰ ਨੂੰ ਜਿਹੜਾ ਸੈੱਟ ਪ੍ਰੋਸੀਜਰ ਹੈ ਉਹਨੂੰ ਅਸੀਂ ਫਾਲੋ ਕਰਾਂਗੇ। ਸਾਡੇ ਲਈ ਇੱਕ ਰਿਪਿਊਟਡ ਸ਼ਹਿਰ ਦਾ ਨਾਮਵਰ ਡਾਕਟਰ, ਮੈਂ ਉਹ ਢੰਗ ਨਾਲ ਦੇਖਦਾ, ਕੋਈ ਉਹ ਇਨਕਮ ਟੈਕਸ ਅਸੀਂ ਇਨਕਮ ਟੈਕਸ ਆਫਿਸਰ ਵਾਂਗੂ ਨਹੀਂ ਸੋਚਦਾ। ਮੈਂ ਸਾਡੇ ਲਈ ਜਿਹੜੀ ਚੈਲੰਜ ਕੀ ਸੀ, ਇੱਕ ਸ਼ਹਿਰ ਦਾ ਰਿਪਿਊਟਡ ਜਿਹੜੇ ਉਹਦੇ ਰਾਹੀਂ ਕੀਤੇ ਹੋਏ ਕਿੰਨੇ ਮੈਡੀਕਲ ਰਾਹੀਂ ਲੋਕ ਹੈ ਜਿਹੜੇ ਫੋਰਨ ਦੇ ਵਿੱਚੋਂ ਚਲੇ ਗਏ, ਤੇ 4 ਦੇਸ਼ਾਂ ਦੀ ਸਰਕਾਰ ਉਹਨੂੰ ਰਿਪਿਊਟਡ ਡਾਕਟਰ ਮੰਨਦੀ ਹੈ। ਜੇ ਮਾੜਾ ਜਿਹਾ ਵੀ ਸ਼ੱਕ ਹੋ ਜੇ ਤਾਂ ਉਹਦਾ ਉਸ ਗੱਲ ਦਾ ਉਹਦਾ ਉਹ ਕੈਂਸਲ ਕਰ ਦਿੰਦੇ ਆ ਜਿਹੜਾ ਉਹਨੂੰ ਉਹ ਜਿਹੜਾ ਉਹਦਾ। ਮੇਰੇ ਲਈ ਇੱਕ ਲੁਧਿਆਣਾ ਸ਼ਹਿਰ ਜਿੱਥੇ ਮੇਰੀ ਕਰਮ ਭੂਮੀ ਹੈ ਉਹਦੇ ਇੱਕ ਰਿਪਿਊਟਡ ਡਾਕਟਰ ਕਪਲ ਦਾ ਨਾਲ ਹੋਈ ਵਾਰਦਾਤ ਸਾਡੇ ਲਈ ਚੈਲੰਜ ਸੀ, ਤੇ ਇਹ ਮੇਰੀ ਟੀਮ ਨੇ ਦਿਨ ਰਾਤ ਜਿਹੜਾ ਕੰਮ ਕੀਤਾ ਉਹ ਅਸੀਂ ਚੈਲੰਜ ਨੂੰ ਕਬੂਲ ਕੀਤਾ ਤੇ ਅਸੀਂ ਆਪਦੀ ਉਹ ਕੇਸ ਟ੍ਰੇਸ ਕਰਨ ਚ ਕਾਮਯਾਬ ਹੋਏ। ਨਹੀਂ ਉਹ ਦੋ ਉਸ ਟਾਈਮ ਦੇ ਵਿੱਚ ਜਦੋਂ ਇਹ ਆਏ ਸੀ ਤੇ ਡਾਕਟਰ ਕਪਲ ਹੀ ਸੀਗਾ। ਨਹੀਂ ਇਹਨਾਂ ਨੇ ਕਈ ਗੇੜੇ ਜਿਹੜੇ ਲੋਕਲ ਆ ਦੋ ਜਾਣੇ ਉਹ ਗੇੜੇ ਜੇ ਮਾਰ ਕੇ ਉਹ ਜਦੋਂ ਨਾ ਬੰਦਾ ਇੱਕ ਸ਼ਿਕਾਰ ਚੁਣ ਲੈਂਦਾ ਫਿਰ ਉਹਦੀ ਕਈ ਢੰਗ ਦੇ ਨਾਲ ਉਹ ਹਜੇ ਦੇਖੋ ਥੋੜਾ ਟਾਈਮ ਹੋਇਆ ਇਹਨਾਂ ਨੂੰ ਮਤਲਬ ਪਿਆਰ ਨਾਲ ਹਜੇ ਰਿਕਵਰੀ ਕਰਨੀ ਅਸੀਂ ਫਿਰ ਹੋਰ ਗੱਲਾਂ ਵੀ ਬਹੁਤ ਸਾਰੀਆਂ ਦੱਸਣਗੇ ਹਜੇ ਆਪਸ ਦੇ ਵਿੱਚ ਜਾਣੂ ਹੈ ਜੀ ਇੱਕ ਦੂਜੇ ਨਾਲ ਕਈ ਸੰਬੰਧ ਆ ਉਹ ਲਿੰਕ ਆ ਹਜੇ ਤੁਹਾਨੂੰ ਦੱਸਿਆ ਵੀ ਹਜੇ ਸ਼ਾਇਦ ਇਹਦੇ ਵਿੱਚ ਹੋਰ ਕਿਸੇ ਦੀ ਵੀ ਅਰੈਸਟ ਹੋਣੀ ਹੈ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ ਮੈਂ ਉਹ ਜਿਹੜੀਆਂ ਤੰਦਾਂ ਜਿਹੜੀਆਂ ਇਨਵੈਸਟੀਗੇਸ਼ਨ ਵਾਲੀਆਂ ਹਜੇ ਸ਼ੇਅਰ ਨਹੀਂ ਕਰਨਾ। ਹਾਂਜੀ ਹਜੇ ਇਹਨਾਂ ਦੇ ਦੱਸਣ ਮੁਤਾਬਕ 4 ਹੈ, ਡਾਕਟਰ ਸਾਹਿਬ ਦੇ ਲਿਖਾਉਣ ਮੁਤਾਬਕ 4 ਹੈ। ਅਸੀਂ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਤਫਤੀਸ਼ ਅਨਫੋਲਡ ਹੁੰਦੀ ਰਹੂਗੀ ਅਸੀਂ ਤੁਹਾਨੂੰ ਉਵੇਂ ਉਵੇਂ ਸ਼ੇਅਰ ਕਰਦੇ ਰਵਾਂਗੇ। ਇਹਨਾਂ ਤੋਂ ਇੱਕ 12 ਬੋਰ ਦਾ ਪਿਸਤੌਲ ਹੈ ਜੀ ਉਹਦੇ ਚ ਮਿਲਿਆ ਜੀ। ਇਹ ਇੱਕ ਮੈਂ ਦੱਸ ਦਿੰਦਾ, ਬਾਕੀ ਪਲੈਨ ਤਾਂ ਇਹਨਾਂ ਦੀਆਂ ਕਈ ਡੂੰਘੀਆਂ ਪਲੈਨ ਹੁੰਦੀਆਂ ਨਾ। ਇਹ ਇਹਨਾਂ ਦੀ ਡਕੈਤੀ ਦੀ ਇਹਨਾਂ ਨੂੰ ਉਮੀਦ ਨਹੀਂ ਸੀ ਵੀ ਇੰਨੇ ਲੈਵਲ ਤੇ। ਇਹ ਪਤਾ ਨਹੀਂ ਕਿਹੜੇ ਜਿਹੜੇ ਡਕੈਤੀ ਕਰਦੇ ਆ, CMS ਵਾਲਿਆਂ ਨੂੰ ਵੀ ਉਮੀਦ ਨਹੀਂ ਸੀ 7 ਕਰੋੜ ਮਿਲ ਜੂ, ਇਹਨਾਂ ਨੂੰ ਵੀ ਉਮੀਦ ਨਹੀਂ ਸੀ। ਇਹਨਾਂ ਨੂੰ ਤਾਂ ਹੁਣ ਦੱਸਿਆ ਵੀ ਤੁਹਾਡੇ ਗਿਣਲੇ ਆ ਜੀ ਅਸੀਂ 3 ਕਰੋੜ। ਇਹਨਾਂ ਨੂੰ ਕਹਿੰਦੇ ਸੀ ਜਦੋਂ ਉਹ ਬੈਗ ਜੇ ਭਰੀ ਬੈਠੇ ਸੀ ਕਹਿੰਦੇ ਜੀ 1.5 ਕਰੋੜ ਰੁਪਇਆ ਜਦੋਂ ਫੜੇ ਗਏ ਸਾਡਾ ਮਿਲ ਗਿਆ। ਹੁਣ ਦੇਖੋ ਜਿਹੜੇ ਡਕੈਤ ਵੀ ਹੈਰਾਨ ਹੈ ਤੇ ਡਾਕਟਰ ਵੀ ਹੈਰਾਨ ਹੈ, ਇਹ ਦੋਨੇ ਹੀ ਹੈਰਾਨ ਹੈ। ਪਰ ਉਹਦੇ ਚ ਪੁਲਿਸ ਨੇ ਜੋ ਪ੍ਰੋਫੈਸ਼ਨਲ ਟ੍ਰਾਂਸਪੇਰੈਂਟ ਪੂਰਾ ਸ਼ੀਸ਼ੇ ਵਾਂਗੂ ਸਾਫ਼, ਇਹ ਇਹੋ ਜਿਹੇ ਕੇਸਿਸ ਅਸੀਂ ਇਹੋ ਜਿਹੀ ਪਿਰਤ ਪਾ ਰਹੇ ਹਾਂ ਪੁਲਿਸਿੰਗ ਪੁਆਇੰਟ ਆਫ ਵਿਊ ਤੋਂ, ਜਿਹੜੀ ਰਹਿੰਦੇ ਟਾਈਮ ਤੱਕ ਤੁਸੀਂ ਯਾਦ ਰੱਖੋਗੇ ਵੀ ਆਜ ਇਸ ਢੰਗ ਨਾਲ ਤਫਤੀਸ਼ ਵੀ ਹੋ ਸਕਦੀ ਹੈ ਤੇ ਇਸ ਢੰਗ ਨਾਲ ਕੇਸ ਵੀ ਟ੍ਰੇਸ ਹੋ ਸਕਦਾ। ਹਾਂਜੀ ਹਾਂਜੀ ਦੇਖੋ ਜੇ ਮੈਂ ਆਪਦੀ ਦੇਖੋ ਆਹ ਤੁਹਾਡੀ ਗੱਲ ਬੜਾ ਸੋਹਣਾ ਕੁਐਸਚਨ ਹੈ, ਕਹਿੰਦਾ ਕਿਹਾ ਜਾ ਸਕਦਾ ਵੀ ਲੁਧਿਆਣੇ ਦੀ ਪੁਲਿਸ ਨੰਬਰ 1 ਹੈ। ਜੇ ਮੈਂ ਆਪਦੀ ਪਿੱਠ ਨੂੰ ਪੜਾਉਣਾ ਹੋਵੇ ਨਾ ਤੇ ਬਾਹ ਕਿੰਨੀ ਮੁੜਦੀ ਹੈ, ਇਹ ਤੁਹਾਡੇ ਤੇ ਛੱਡਿਆ ਜੋ ਤੁਸੀਂ ਤੁਹਾਡੀ ਸਮਝ ਮੁਤਾਬਕ ਜੋ ਤੁਸੀਂ ਕਹੋਗੇ ਮੈਨੂੰ ਮਨਜ਼ੂਰ ਹੈ।